बिन सतगुर से वे
कृपा करो तुम प्यारे।
جس بھاوے
ऐसे उस दाते दे नाल सतगुरु मेरा मेल करा दे जो मैनू नाम का आधार दे दे, क्योंकि उहदा नाम ही मेरा आधार है। ऐसी मंगता बड़ी मुश्किल कीती जाती है, खिमा करना साथों तो नहीं हो सकती कि असी ऐसी मंग करते हुई। पहली गल ऐसा मिलाप मंगना, फिर नाम का आधार ऐसे दाते का मिलाप, हर जियो कृपा करो तुम प्यारे, ऐसी कृपा। बहुत सारे ऐसे वचन हैं जिदे भी सतगुरु जी ने इस गल नूं समझाया, हर जियो कृपा करो तुम प्यारे, कृपा करो दीन के दाते, हे दीना नाथां दे दाते मेरे ते ऐसी कृपा कर, मेरा गुण अवगुण ना विचारो कोई, क्योंकि वो परमात्मा ही एक ऐसा है जिहड़ा गुण ते अवगुण नहीं देखता। जे वेख्या जाए किसी संसार वल झाती मार के पहले गुण वेखे जाते, ते जे गुण ना लभे फिर अवगुण वेखे जाते। ये अंदर अवगुण केड़ा है? कृपा करो दीन के दाते, ऐसी कृपा मोहे करो। देखो इतने भी कृपा है, पर इतने अखर ने ऐसी कृपा, कके नू सिहारी पप्पा ते रारा, यह है हर जो कृपा। कक्का पैरी रारा सिहारी ते पप्पे नू करना कृपा, अर्थ एक ही है। फिर सिर्फ बचना का फर्क है, ऐसी कृपा मोहे करो। कैसी कृपा है जी? संते चरण हमारो माथा, नैन दर्श तन दूर पर, यह भी कृपा है। पर ऐसी कृपा मंगनी, हे परमात्मा जब तक तेरी बख्शिश ना हो नहीं मंगी जा सकती, क्योंकि पहली गल तो इतने आना ही मुश्किल है, आना ही औखा है। तो जे आके हथ बन के ऐसी मंग कर ली है, ऐसी मांग गोबिंद ते, यहोजी मंग कर ली है, इस मंग दे नाल वेखो मिलदा की है। रहाओ दी तुक ये थोरंब हुई है जी, हर जीओ कृपा करो तुम प्यारे, सतगुरु दाता मेल मिलावो, हर नाम देवो आधारे। ऐसे जाति नाल मेल करा दे जेड़ा मैनू नाम दा आधार दे देवे। शब्द दी रमता हुई, बिन सतगुरु सेवे बहुता दुख लागा, जुग चारे परमाही। परमाही दा भाव है परमना पटकना, चार जुगां दी पटकना। किन्ना नूं जी? जिहड़े सतगुरु नूं आराधदे नहीं, परमात्मा नूं चेते करदे नहीं, जिहड़े उहनूं याद करदे नहीं, कहिंदे उहनां नूं बड़ा ही दुख है। बिन सतगुरु सेवे बहुता, थोड़ा नहीं बहुता दुख लगा। जुग चारे परमाई, फिर चार जुगां दी पटकना। हम दीन तुम जुग जुग दाते, मैं दीन गरीब अनाथ तेरे दर दा मंगता, तुम जुग जुग दाते, तू जुगा जुगंतरां तो चलिया आ रहा दाता है, क्योंकि वो दाता अज दा नहीं है। ख्याल करियो, मत साढ़े ख्याल च समझ आ जाए कि वो दाता अज बने नहीं, वो जुगा जुगंतरां तो चले आ रहे। हम दीन तुम जुग जुग दाते, सब दे बुझाई, सब दी कृपा नाल ये दे बुझाई दा भाव है। गुरु ने यह गल समझा दिती, हर जो कृपा करो तुम प्यारे, सतगुरु दाता मेल मिलावो, हर नाम देवो आधारे, मनसा मार दुबदा सहज समाणी, पाया नाम
ਅਪਾਰ ਆ। ਇਸ ਨਾਮ ਦੀ ਬਰਕਤ ਦੇ ਨਾਲ ਦੁਬਿਧਾ ਵੀ ਖਤਮ ਹੋ ਜਾਂਦੀ, ਜਿਨ੍ਹਾਂ ਨੂੰ ਇਹ ਨਾਮ ਪ੍ਰਾਪਤ ਹੋ ਜਾਂਦਾ ਹੈ, ਮਨਸਾ ਮਾਰ ਦੁਬਦਾ ਸਹਿਜ ਸੁਬਾਣੀ ਪਾਇਆ ਨਾਮ ਅਪਾਰਾ, ਹਰ ਰਸ ਚਾਖ ਮਨ ਨਿਰਮਲ ਹੋਵਾ। ਹਰੀ ਦੇ ਨਾਮ ਨੂੰ ਰਸ ਨੂੰ ਚੱਖ ਕੇ ਉਹਨਾਂ ਦਾ ਮਨ ਤਨ ਨਿਰਮਲ ਹੋ ਜਾਂਦਾ ਹੈ, ਇੰਜ ਕਹਿ ਲਓ ਪਵਿੱਤਰ ਹੋ ਜਾਂਦਾ ਹੈ। ਫਿਰ ਕਿਲਵਿਖ ਕਾਟਣ ਹਾਰ ਉਹ ਪਾਪਾਂ ਨੂੰ ਕੱਟ ਦਿੰਦਾ ਹੈ, ਪਾਪਾਂ ਨੂੰ ਦੂਰ ਕਰ ਦਿੰਦਾ ਹੈ, ਪਾਪਾਂ ਤੋਂ ਛੁਟਕਾਰਾ ਦਵਾ ਦਿੰਦਾ ਹੈ। ਪਿਆਰ ਨਾਲ ਗੱਜ ਕੇ ਆਖੋ ਸਤਨਾਮ ਵਾਹਿਗੁਰੂ, ਪ੍ਰਭੂ ਦਾ ਸਿਮਰਨ ਉਹਦੀ ਦਾਤ ਹੈ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਸਦਾ ਜੀਵ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਵੇ। ਉਹ ਆਤਮਕ ਮੌਤ ਨਹੀਂ ਮਰਦੇ ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸ ਜਾਂਦਾ ਹੈ, ਨਹੀਂ ਤੇ ਹਰ ਵੇਲੇ ਬਣਦਾ ਰਹਿੰਦਾ ਹੈ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਅੰਮ੍ਰਿਤ ਨਾਮ ਸਦਾ ਮਨ ਮਿੱਠਾ, ਜਿਨ੍ਹਾਂ ਦੇ ਮਨ ਨੂੰ ਪ੍ਰਭੂ ਦਾ ਨਾਮ ਮਿੱਠਾ ਲੱਗਦਾ ਹੈ, ਉਹਨਾਂ ਕੋਲ ਆਤਮਕ ਮੌਤ ਨਹੀਂ ਹੈ, ਮੌਤ ਉਹਨਾਂ ਦੇ ਨੇੜੇ ਹੀ ਨਹੀਂ ਆਉਂਦੀ। ਪਰ ਸ਼ਬਦੇ ਪਾਵੇ ਕੋਈ, ਇਹ ਪ੍ਰਾਪਤ ਕੋਈ ਕਰ ਸਕਦਾ ਹੈ ਜਿਹਦੇ ਤੇ ਗੁਰੂ ਐਸੀ ਬਖਸ਼ਿਸ਼ ਕਰਦੇ। ਦਾਤੇ ਦਾਤ ਰੱਖੀ ਹੱਥ ਆਪਣੇ, ਇਹ ਨਾਮ ਦੇਣ ਵਾਲੀ ਦਾਤ ਗੁਰੂ ਨੇ ਆਪਣੇ ਹੱਥ ਰੱਖੀ ਹੋਈ ਹੈ। ਜਿਸ ਭਾਵੈ ਕਿਸ ਦੀ ਜਿਹੜਾ ਉਹਨੂੰ ਚੰਗਾ ਲੱਗਦਾ, ਜਿਹੜਾ ਉਹਦੇ ਮਨ ਨੂੰ ਪਾਉਂਦਾ ਹੈ, ਇਹ ਦਿੰਦਾ ਉਹਨੂੰ ਹੈ। ਇਹ ਦਾਤ ਹਰ ਕਿਸੇ ਨੂੰ ਨਹੀਂ ਮਿਲ ਜਾਂਦੀ, ਹਰ ਕਿਸੇ ਨੂੰ ਨਹੀਂ ਪ੍ਰਾਪਤ ਹੋ ਜਾਂਦੀ, ਕਿਉਂਕਿ ਇਹ ਦਾਤ ਸਿਰਫ ਕੇਵਲ ਪ੍ਰਮਾਤਮਾ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਦਾਤਾ ਦਾਤ ਰੱਖੀ ਹੱਥ ਆਪਣੇ, ਸਾਡਾ ਕੇਵਲ ਧਿਆਨ ਦਾਤਾਂ ਵੱਲ ਹੀ ਲੱਗਿਆ ਰਹਿੰਦਾ ਹੈ ਕਿ ਸ਼ਾਇਦ ਗੁਰੂ ਨੇ ਇਸ ਦਾਤ ਦੀ ਗੱਲ ਕੀਤੀ ਹੈ, ਨਹੀਂ ਇੱਥੇ ਗੱਲ ਹੈ ਨਾਮ ਦੀ ਦਾਤ। ਇਹ ਦਾਤ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਜਿਸ ਭਾਵ ਹੈ ਜਿਹੜਾ ਉਹਨੂੰ ਚੰਗਾ ਲੱਗਦਾ ਹੈ ਉਹਦੀ ਝੋਲੀ ਪਾ ਦਿੰਦਾ ਹੈ। ਹੁਣ ਆਪਾਂ ਬੈਠੇ ਸਾਰੇ ਹਾਂ, ਪਤਾ ਨਹੀਂ ਕਿਹਦੀ ਝੋਲੀ ਨਾਮ ਦਾ ਕਿਣਕਾ ਪੈ ਜਾਣਾ, ਇਹ ਦਾਤ ਕਿਹਦੀ ਝੋਲੀ ਪੈ ਜਾਣੀ। ਪਰ ਪੈਣੀ ਪਤਾ ਕਿਹਦੀ ਝੋਲੀ 'ਚ ਹੈ, ਜਿਹਨੇ ਮਨ ਦਾ ਕਾਸਾ ਖੋਲ੍ਹ ਕੇ ਰੱਖਿਆ, ਮਨ ਦਾ ਭਾਂਡਾ ਖੋਲ੍ਹ ਕੇ ਰੱਖਿਆ ਨਾ, ਇਹ ਉਹਦੀ ਝੋਲੀ ਪੈ ਜਾਣੀ, ਉਹਨੂੰ ਪ੍ਰਾਪਤ ਹੋ ਜਾਣੀ। ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ, ਨਾਨਕ ਨਾਮ ਰਤੇ ਸੁਖ ਪਾਇਆ। ਨਾਨਕ ਨਾਮ ਜਿਹੜੇ ਨਾਮ ਵਿੱਚ ਰਤੇ ਗਏ ਨੇ, ਉਹਨਾਂ ਨੇ ਸਦਾ ਸੁੱਖਾਂ ਦੀ ਪ੍ਰਾਪਤੀ ਕਰ ਲਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗੇ ਜਾਪੇ। ਦਰਗਾਹ ਵਿੱਚ ਪ੍ਰਵਾਨ ਵੀ ਉਹ ਹੋ ਗਏ, ਦਰਗਾਹ ਵਿੱਚ ਕਬੂਲ ਵੀ ਉਹੀ ਹੁੰਦੇ ਨੇ ਜਿਹੜੇ ਨਾਮ ਨਾਲ ਰੱਤੇ ਜਾਂਦੇ ਨੇ, ਜਿਹੜੇ ਆਪਣੇ ਆਪ ਨੂੰ ਨਾਮ ਦੇ ਵਿੱਚ ਲੀਨ ਕਰ ਲੈਂਦੇ ਨੇ। ਸਤਿਗੁਰ ਐਸੀ ਬਖਸ਼ਿਸ਼ ਕਰੇ, ਐਸੀ ਰਹਿਮਤ ਕਰੇ। ਗੁਰੂ ਕੋਲੋਂ ਇਹ ਦਾਤ ਆ ਕੇ ਮੰਗੀਏ, ਆਪਾਂ ਹੋਰ ਕਈ ਦਾਤਾਂ ਮੰਗਣੇ, ਪਰ ਕਦੀ ਦਾਤ ਇਹ ਨਹੀਂ ਮੰਗੀ, ਇਹ ਦਾਤੇ ਜਿਹੜੀ ਦਾਤ ਤੇਰੇ ਹੱਥ ਹੈ ਨਾ ਉਹ ਦੇ। ਅਸੀਂ ਦਾਤ ਉਹ ਮੰਗਣੇ ਹਾਂ ਜੋ ਸਾਨੂੰ ਚੰਗੀ ਲੱਗਦੀ, ਜੋ ਸਾਡੇ ਮਨ ਨੂੰ ਪਾਉਂਦੀ ਹੈ ਕਿ ਇਹੀ ਚਾਹੀਦੀ ਹੈ, ਕੁਝ ਹੋਰ ਨਹੀਂ। ਤੇ ਜੇ ਆਖੀਏ ਦਾਤੇ ਦਾਤਾ ਤੂੰ ਦੇਣ ਵਾਲ, ਤੇ ਜੋ ਤੁੱਟ ਕੇ ਤੂੰ ਦੇਵੇਂ ਉਹ ਸਾਨੂੰ ਮਨਜ਼ੂਰ ਹੈ। ਖਿਆਲ ਕਰੇ, ਦਾਤਾ ਅਨੇਕ ਨੇ, ਦਾਤਾ ਇੱਕ ਹੈ, ਪਰ ਜਿਹੜੀ ਉਹਦੀ ਦਾਤ ਹੈ ਨਾ ਉਹ ਸਭ ਤੋਂ ਅਲੱਗ ਹੈ। ਉਹ ਦਾਤ ਜਿਹਦੀ ਝੋਲੀ ਪਾ ਦੇਵੇ ਭਾਈ, ਉਹ ਤਾਂ ਫਿਰ ਸਾਰੇ ਸੰਸਾਰ ਦਾ ਰਾਜਾ ਬਣ ਜਾਂਦਾ ਹੈ। ਰਾਜਾ ਧਨ ਕਰਕੇ ਹੀ ਨਹੀਂ ਹੈ, ਰਾਜਾ ਨਾਮ ਕਰਕੇ ਹੈ। ਤੇ ਜਿਹਦੀ ਝੋਲੀ ਉਹ ਨਾਮ ਪਾ ਦੇਵੇ, ਸਿਮਰਨ ਪਾ ਦੇਵੇ, ਸਭ ਦਾਤਾਂ ਉਹਦੀ ਝੋਲੀ ਪੈ ਜਾਂਦੀਆਂ ਨੇ, ਕਿਉਂਕਿ ਰਿੱਧ ਸਿੱਧ ਨਾਵੇਂ ਕੀ ਦਾਸੀ, ਰਿੱਧੀਆਂ ਸਿੱਧੀਆਂ ਸਭ ਨਾਮ ਦੀਆਂ ਦਾਸੀਆਂ ਨੇ, ਨਾਮ ਦੇ ਪਿੱਛੇ ਚੱਲਦੀਆਂ ਨੇ। ਆਓ ਸਤਿਗੁਰ ਕੋਲ ਮੰਗ ਕਰੀਏ,
ਸਾਰੇ ਹੱਥ ਬੰਨ ਕੇ ਬੇਨਤੀ ਕਰੀਏ ਕਿ ਹੇ ਮੇਰੇ ਮਾਲਕ ਸਾਡੇ ਤੇ ਐਸੀ ਕਿਰਪਾ ਕਰ, ਤੇਰੀ ਕਿਰਪਾ ਹੋ ਗਈ ਤੇ ਸਾਨੂੰ ਕਿਸੇ ਹੋਰ ਦਰ ਤੇ ਜਾਣ ਦੀ ਵੀ ਲੋੜ ਨਹੀਂ ਰਹੇਗੀ, ਕਿਸੇ ਹੋਰ ਘਰ ਜਾਣ ਦੀ ਵੀ ਲੋੜ ਨਹੀਂ ਰਹੇਗੀ, ਕੋਈ ਹੋਰ ਵਰ ਮੰਗਣ ਦੀ ਵੀ ਲੋੜ ਨਹੀਂ ਰਹੇਗੀ। ਕੇਵਲ ਇੱਕ ਹੀ ਦਾਤਾ ਐਸਾ ਹੈ ਜੋ ਸਭ ਦਾਤਾ ਦੇਣ ਯੋਗ ਹੈ, ਕਿਉਂਕਿ ਸਭ ਦਾਤਾ ਉਹਦੇ ਕੋਲ ਨੇ, ਉਹ ਦਿੰਦਾ ਹੈ, ਉਹਦੇ ਕੋਲੋਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ। ਆਓ ਭਾਈ, ਸਤਿਗੁਰੂ ਬਖਸ਼ਿਸ਼ ਕਰੇ, ਆਪ ਦੇ ਵਿੱਚ ਵੀ ਗੁਰੂ ਇਹ ਇੱਛਾ ਪ੍ਰਗਟ ਕਰ ਦੇਵੇ ਕਿ ਜਿਹੜੀ ਮੰਗ ਅੱਜ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿ ਰਹੇ ਨੇ, ਆਪਾਂ ਉਸ ਮੰਗ ਨੂੰ ਮੰਗ ਕੇ ਆਪਣਾ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਦਾਤ ਪ੍ਰਾਪਤ ਕਰੀਏ। ਕੋਈ ਰਸਨਾਵਾਂ ਨੀ ਨਾ ਰਹੇ, ਮੈਂ ਬੇਨਤੀ ਕਰਾਂਗਾ ਸਾਰੇ ਮਿਲ ਕੇ ਪੜ੍ਹੀਏ। ਹਰ ਜੀਓ ਹਰ ਜੀਓ ਕਿਰਪਾ ਕਰੋ ਤੂੰ ਪਿਆਰੇ, ਕਿਰਪਾ ਕਰੋ ਤੂੰ ਪਿਆਰੇ, ਹਰ ਜੀਓ।